ਐਨ ਸਿਰੇ ਦਾ ਮੇਲਾ ਮੈਨੂੰ ਲੱਗਦਾ 5 ਸਾਈਡਾਂ ਨੇ ਹਾਲੇ ਇੱਕ ਜਿੱਤੂ ਹੈ ਹਾਲੇ ਇੱਕ ਜਿੱਤੂ ਹੈ ਉਹ ਟੋਕੂ ਜਿਹੜਾ ਤੇਰੇ ਪਿੱਛੇ ਆ ਬਰਾਉਨ ਕਰਦਾ ਸਾਈਕਲ ਮਹਿੰਗੇ ਮਿਲਦਾ ਕਹਿੰਦੇ ਕਿ ਸ਼ਹਿਰ ਜਾ ਕਾਸੀ ਦੇ ਵਿੱਚੋਂ ਆਇਆ ਇਹਦੇ 5 ਸਾਲ ਦੀ ਹੋਏ 6 ਇਕੱਠੀ ਕਰਾਉਣੀ ਪੈਂਦੀ ਹੈ ਜਿੰਨਾ ਚੱਲਣ ਗਿਆ ਬਣਾਤਾ ਨਾ ਤੇ ਈਜੀ ਬਣਾਉਂਦਾ ਜਾਂਦਾ ਇਹ ਆ ਲੈ ਭਾਈ ਰੋਕ ਲਾ ਪਰਮਾਤਮਾ ਤੇਲ ਦੇ ਲਈ ਮੋਟਰਸਾਈਕਲ ਦੀ ਟੰਕੀ ਫੁੱਲ ਹੋ ਗਈ ਹੈ ਚੱਕ ਦੀ ਗੱਲ ਤੋਂ ਰੋਕ ਲਾ ਬਈ ਰੋਕ ਲਾ ਜੇ ਦਰਸ਼ਕੋ ਮੈਚ ਵਧੀਆ ਲੱਗਿਆ ਇੱਕ ਤਾੜੀ ਥੋੜੀ ਤਾੜੀ ਦੇ ਸਰਕਾਰੀ ਮਾਰ ਦਿਓ ਸਾਡੇ ਵੀਰਾਂ ਨੂੰ ਸਾਫ ਸੁਥਰਾ ਮੇਲਾ ਬਿਨਾਂ ਰੌਲੇ ਰੱਪੇ ਤੋਂ ਨਜ਼ਾਰੇ ਬੱਤੀ ਹੋ ਗਏ